ਕਿ ਤੁਹਾਡੇ ਸਾਹਮਣੇ ਹਾਜ਼ਰੀ ਲਵਾ ਸਕਾਂ। ਅੱਜ ਦਾ ਜਿਹੜਾ ਮੁੱਦਾ ਹੈ ਉਹ ਇਹ ਹੈ ਕਿ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਵਰਿੰਦਰ ਸਿੰਘ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਵੀ ਅਤੇ ਬਾਅਦ ਵੀ ਔਰ ਕਮਿਸ਼ਨ ਬਣਨ ਵੇਲੇ ਸੈੱਟ ਬਣਨ ਵੇਲੇ ਇਹ ਪਹਿਲਾਂ ਹੀ ਆਦੇ ਰਹੇ ਹੈ ਕਿ ਬਾਦਲਾਂ ਨੂੰ ਅੰਦਰ ਦੇਣਾ। ਇਸੇ ਤਰ੍ਹਾਂ ਸਟੇਟ ਪ੍ਰੈਜੀਡੈਂਟ ਜਿਹੜੇ ਕਾਂਗਰਸ ਦੇ ਹੈ ਉਹਨਾਂ ਦੇ ਮੁਖਾਰਬਿੰਦ ਤੋਂ ਵੀ ਇਹੀ ਲਫ਼ਜ਼ ਨਿਕਲਦੇ ਰਹੇ, ਜਿਵੇਂ ਇਹਨਾਂ ਦੀ ਗੌਰਮੈਂਟ ਦੀ ਪੋਲਿਸੀ ਜਾਂ ਵਨ ਪੁਆਇੰਟ ਏਜੰਡਾ ਇਹੀ ਹੋਵੇ ਕਿ ਕੋਈ ਵੀ ਤਰੀਕਾ ਨਿਕਲੇ ਬਾਦਲਾਂ ਨੂੰ ਅੰਦਰ ਦੇਣਾ। ਮੈਂ ਦੋ ਦਿਨ ਪਹਿਲਾਂ, ਮੇਰੀ ਸਿਹਤ ਚੰਗੀ ਨਹੀਂ, ਹੁਣ ਵੀ ਨਹੀਂ ਚੰਗੀ, ਅਤੇ ਮੈਂ ਸਪੀਕਰ ਸਾਹਿਬ ਤੋਂ ਇਜਾਜ਼ਤ ਲੈ ਕੇ ਪਿੰਡ ਚਲਾ ਗਿਆ ਸਾਂ, ਅਤੇ ਮੈਂ ਸ੍ਰੀ ਅਮਰਿੰਦਰ ਸਿੰਘ ਦੀ ਸਪੀਚ ਸੁਣੀ ਜੋ ਉਹਨਾਂ ਨੇ ਹਾਊਸ ਦਿੱਤੀ। ਉਹਨਾਂ ਦੇ ਵਕੀਲ ਨੇ ਵੀ ਜੋ ਕਿਹਾ ਤਾਂ ਇਹ ਤਾਂ ਉਹਨਾਂ ਨੇ ਕਿਹਾ ਕਿ ਬਾਦਲ ਨੂੰ ਫੜਨਾ, ਹਾਈ ਅਪਸ ਤਾਂ ਜਾਣਾ। ਤਾਂ ਮੈਂ ਸਮਝਿਆ ਕਿ ਐਵੇਂ ਐਡਮਿਨਿਸਟ੍ਰੇਸ਼ਨ ਦਾ ਵਕਤ ਜ਼ਾਇਆ ਹੁੰਦਾ ਅਤੇ ਮੈਂ ਖੁਦ ਫਿਰ ਉੱਥੋਂ ਉਸੇ ਵੇਲੇ ਅੱਜ ਸੁਬਹਾ ਚੱਲਿਆ ਅਤੇ ਇੱਥੇ ਆ ਕੇ ਪਹੁੰਚਿਆ ਔਰ ਉੱਥੇ ਡੀ ਜੀ ਪੀ ਸਾਹਿਬ ਨੂੰ ਵੀ ਮੈਂ ਟੈਲੀਫੋਨ ਕੀਤਾ ਕਿ ਡੀ ਜੀ ਪੀ ਸਾਹਿਬ, ਤੁਹਾਡੇ ਚੀਫ ਮਿਨਿਸਟਰ ਸਾਹਿਬ ਵੀ ਆਉਂਦੇ ਹੈ, ਤੁਹਾਡੇ ਅਟਾਰਨੀ ਵੀ ਆਉਂਦੇ ਹੈ, ਔਰ ਮੈਨੂੰ ਪਤਾ ਵੀ ਹੈ ਕਿ ਜੋ ਕੁਛ ਇਹ ਹੋ ਰਿਹਾ ਹੈ ਇਹ ਪੋਲੀਟੀਕਲੀ ਹੋ ਰਿਹਾ, ਕੋਈ ਇਨਸਾਫ਼ ਜਾਂ ਕਿਸੇ ਇਸ਼ੂ ਨਾਲ ਇਹਨਾਂ ਦੀ ਹਮਦਰਦੀ ਨਹੀਂ। ਇਹ ਸਿਰਫ ਅਤੇ ਸਿਰਫ ਇਹ ਹੈ ਕਿ ਕਿਸੇ ਤਰੀਕੇ ਨਾਲ ਇਹੋ ਜਿਹਾ ਐਟਮੋਸਫੀਅਰ ਬਣਾਈਏ ਕਿ ਬਾਦਲ ਨੂੰ ਗ੍ਰਿਫਤਾਰ ਕੀਤਾ ਜਾਏ। ਮੈਂ ਡੀ ਜੀ ਪੀ ਸਾਹਿਬ ਨੂੰ ਆਖਿਆ ਕਿ ਤੁਹਾਨੂੰ ਕੋਈ ਤਰੱਦਦ ਕਰਨ ਦੀ ਲੋੜ ਨਹੀਂ, ਮੈਂ ਇਸੇ ਕੰਮ ਆਇਆ ਅਤੇ ਤੁਸੀਂ ਕਹੋ ਤਾਂ ਮੈਂ ਹੁਣੇ ਆ ਜਾਂਦਾ ਜਾਂ ਵੇਟ ਕਰ ਲੈਂਦਾ ਜਾਂ ਜਿਸ ਵੇਲੇ ਜਿੱਥੇ ਵੀ ਤੁਸੀਂ ਮੈਨੂੰ ਆਖੋ ਮੈਂ ਉੱਥੇ ਆ ਜਾਣਾ, ਕੋਈ ਡਰਾਮੇ ਜੇ ਕਰਨ ਦੀ ਲੋੜ ਨਹੀਂ। ਮੇਰੀ ਜਿਹੜੀ ਜ਼ਿੰਦਗੀ ਹੈ ਇਹ ਖੁੱਲ੍ਹੀ ਕਿਤਾਬ ਹੈ। ਸਾਰੇ ਤੁਸੀਂ ਪ੍ਰੈੱਸ ਵਾਲੇ, ਕੁਛ ਨਵੇਂ ਯੂਥ ਵੀ ਹੈ, ਕੁਛ ਪੁਰਾਣੇ ਮੇਰੇ ਵੇਲੇ ਦੇ ਵੀ ਹਨ, ਮੈਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਟਰਗਲ ਕੀਤੀ ਹੈ ਔਰ ਕਾਂਗਰਸ ਦੀਆਂ ਜ਼ਿਆਦਤੀਆਂ, ਭਾਵੇਂ ਉਹ ਧਾਰਮਿਕ ਸਨ, ਭਾਵੇਂ ਸਿਆਸੀ ਸਨ, ਭਾਵੇਂ ਆਰਥਿਕ ਸਨ, ਭਾਵੇਂ ਐਮਰਜੈਂਸੀ ਵਰਗੀ ਲੜਾਈ ਸੀ, ਇਹਨਾਂ ਦੇ ਖਿਲਾਫ਼ ਡਟ ਕੇ ਲੜੀ ਹੈ। ਅਤੇ ਮੈਨੂੰ ਇਹਨਾਂ ਨੇ ਵੀ ਬੜੀਆਂ ਬੜੀਆਂ ਜੇਲ੍ਹਾਂ, ਬੜੇ ਬੜੇ ਦੂਰ ਦਰਾਜ਼ 'ਤੇ ਹਿੰਦੁਸਤਾਨ 'ਤੇ ਭੇਜਿਆ, ਪਰ ਮੇਰੇ 'ਤੇ ਕੋਈ ਮਨ 'ਤੇ ਅਸਰ ਨਹੀਂ। ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ। ਇਸ ਲਈ ਮੈਂ ਤੁਹਾਡੇ ਥਰੂ ਸਟੇਟਮੈਂਟ ਵੀ ਮੈਂ ਰਿਲੀਜ਼ ਕੀਤੀ ਹੈ ਅਤੇ ਉਹ ਤੁਸੀਂ ਮਿਹਰਬਾਨੀ ਕਰਕੇ ਜਿੰਨੀ ਵੀ ਕੋਸ਼ਿਸ਼ ਕਰਕੇ ਇਹ ਪ੍ਰੈੱਸ ਦੇ ਸਕੋ। ਸ਼ਾਇਦ ਮੈਨੂੰ ਵੀ ਫਿਰ ਮੌਕਾ ਨਾ ਮਿਲੇ ਤੁਹਾਨੂੰ ਪ੍ਰੈੱਸ ਅੱਗੇ ਆਉਣ ਦਾ,
ਅਤੇ ਇਸ ਲਈ ਇਹ ਸਾਰੀ ਕੋਸ਼ਿਸ਼ ਕਰਕੇ ਲਵਾ ਦਿਓ ਅਤੇ ਮੈਂ ਬਿਲਕੁਲ ਤਿਆਰੀ ਆਪਦੀ ਕਿੱਟ ਲੈ ਕੇ ਆਇਆ ਅਤੇ ਆ ਕੇ ਅੱਗੇ ਵੀ ਮੇਰੀ ਕਿੱਟ ਹੁੰਦੀ ਸੀਗੀ ਜਦੋਂ ਮੈਂ ਰੱਖਦਾ ਹੁੰਦਾ ਜਦੋਂ ਮੈਨੂੰ ਕਾਂਗਰਸ ਵਾਲਾ ਦਿਆ ਮੈਂ ਆਪਦਾ ਬਿਸਤਰਾ ਬੋਰੀਆ ਬੰਨ ਕੇ ਹਾਜ਼ਰ ਹੋ ਜਾਂਦਾ ਸਰ ਅਤੇ ਹੁਣ ਵੀ ਹਾਜ਼ਰ ਹਾਂਜੀ ਨਹੀਂ ਮੈਂ ਤਾਂ ਡੀ ਜੀ ਪੀ ਸਾਹਿਬ ਨੇ ਕੀ ਕਹਿਣਾ ਜੀ ਉਹਨਾਂ ਨੂੰ ਤਾਂ ਜਿਹੜੇ ਸ਼੍ਰੀ ਅਮਰਿੰਦਰ ਸਿੰਘ ਕਹਿਣਗੇ ਉਹੀ ਕਰਨਾ ਨਾ ਮੈਂ ਐਵੇਂ ਮੈਨੂੰ ਉਹਨਾਂ 'ਤੇ ਕਿਸੇ 'ਤੇ ਗਿਲਾ ਨਹੀਂ ਨਹੀਂ ਮੈਂ ਜੋ ਬੋਲਿਆ ਤਾਂ ਉਹਨਾਂ ਨੇ ਮੈਂ ਉਹਨੂੰ ਆਖਿਆ ਜੀ ਮੈਂ ਤੁਹਾਨੂੰ ਫਾਨ ਮੈਨੂੰ ਕੋਈ ਗਿਲਾ ਨਹੀਂ ਉਹਨਾਂ ਨੇ ਤਾਂ ਹੁਕਮ ਦੇਖੋ ਉਹਨਾਂ ਨੇ ਕੋਈ ਮਸਲਾ ਲੱਗੇ ਮੇਰੇ ਨਾਲ ਇਹਦਾ ਕੀ ਤਲਕ ਹੈ ਜੀ ਮੇਰੇ ਨਾਲ ਕੀ ਤਲਕ ਹੈ ਦੇਖੋ ਆਈ ਵਾਂਟ ਦ ਪ੍ਰੈਸ ਸ਼ੁਡ ਆਲਸੋ ਬੀ ਵੈਰੀ ਫੇਅਰ ਤੁਸੀਂ ਫੇਅਰ ਹੋ ਮੈਂ ਨਹੀਂ ਆਦਾ ਲੇਕਿਨ ਦੇਖੋ ਮੈਂ ਇਹ ਜਿਹੜੀਆਂ ਗੱਲਾਂ ਦੇ ਕਦੇ ਮੇਰੇ ਮੁਤਾਬਕ ਤੁਸੀਂ ਸੋਚ ਸਕਦੇ ਹੋ ਸੁਪਨੇ 'ਚ ਵੀ ਸੋਚ ਸਕਦੇ ਹੋ ਵੀ ਮੇਰੇ ਵਰਗਾ ਇਨਸਾਨ ਕਦੇ ਕੋਈ ਇਹੋ ਜਿਹੀ ਗਲਤੀ ਕਰੇ ਇਸ ਕਰਕੇ ਇਹ ਇੱਕ ਡਰਾਮਾ ਸਾਰਾ ਕਮਿਸ਼ਨ ਮੁਕਰਰ ਕਰਨੀ ਸਿੱਟ ਮੁਕਰਰ ਕਰਨੀ ਇਹ ਇੱਕ ਮਾਹੌਲ ਅਤੇ ਡਰਾਮਾ ਬਣਾ ਕੇ ਅਖੀਰ ਨੂੰ ਇਹਨਾਂ ਨੇ ਇਹ ਕਰਨਾ ਅਤੇ ਮੈਂ ਕਿਹਾ ਐਡਮਿਨਿਸਟ੍ਰੇਸ਼ਨ ਦਾ ਕਾਹਨੂੰ ਟਾਈਮ ਜ਼ਾਇਆ ਕਰਦੇ ਹੋ ਲੋਕਾਂ ਦਾ ਕੰਮ ਕਰਦੇ ਹੋ ਤੁਸੀਂ ਮੈਨੂੰ ਅੰਦਰ ਦਿਓ ਅਤੇ ਤੁਸੀਂ ਆਪਦਾ ਕੰਮ ਕਰੋ ਹਾਂਜੀ ਮੈਂ ਜੀ ਅੱਜ ਤੋਂ ਚੰਡੀਗੜ੍ਹ ਮੇਂ ਹੂੰ ਉਨਕੋ ਕਹਾ ਹੈ ਕਿ ਕੱਲ੍ਹ ਤੱਕ ਵੀ ਮੈਂ ਵੇਟ ਕਰ ਸਕਤਾ ਹੂੰ ਯੇ ਤੋ ਨਹੀਂ ਕਿ 10 ਦਿਨ ਨਾ ਵੇਟ ਕਰੇ ਤੋ ਮੈਂ ਯਹਾਂ ਬੈਠਾ ਬਗੈਰ ਕਾਮ ਕੇ ਮੁਝੇ ਟੈਲੀਫੋਨ ਕਰ ਦੇ ਇੱਕ ਕਿਸੀ ਤਰ੍ਹਾਂ ਸੰਦੇਸ਼ ਪਹੁੰਚਾ ਦੇ ਜਿਸ ਥਾਣੇ ਮੇਂ ਜਿਸ ਸਿੱਟ ਮੇਂ ਜਹਾਂ ਵੋ ਕਹੇਂਗੇ ਮੈਂ ਉਸੀ ਵਕਤ 5 ਮਿੰਟ ਕੇ ਬਾਅਦ ਚੱਲ ਪੜੂੰਗਾ ਵਹਾਂ ਆ ਜਾਊਂਗਾ ਨਹੀਂ ਤਾਂ ਜੇ ਡਰਾਮਾ ਕਰਤੇ ਹੈ ਕਿ ਜੀ ਛਾਪਾ ਮਾਰਾ ਰਾਤ ਕੋ ਯੇ ਕੀਆ ਵਹਾਂ ਕਾ ਕਿਆ ਫਾਇਦਾ ਇਨ ਬਾਤੋਂ ਸੇ ਭਈਆ ਇਨਕੋ ਇਤਨੀ ਸੋਚ ਨਹੀਂ ਹੈ ਇਤਨੀ ਸਮਝ ਨਹੀਂ ਇਤਨੀ ਸੋਚ ਨਹੀਂ ਔਰ ਮੈਂ ਤੋ ਕਹਿਤਾ ਹੂੰ ਕਿ ਮੇਰੀ ਖੁਸ਼ਕਿਸਮਤੀ ਹੋਗੀ ਅਗਰ ਮੇਰੀ ਜ਼ਿੰਦਗੀ ਕਾ ਅਖੀਰਾ ਸਾਹਸ ਅਮਰਿੰਦਰ ਸਿੰਘ ਕੀ ਜੇਲ੍ਹ ਮੇਂ ਨਿਕਲੇ ਮੁਝੇ ਕਿਆ ਫਰਕ ਪੜਤਾ ਹੈ ਮੈਂ ਤੋ ਇਤਨੀ ਜੇਲ੍ਹਾਂ ਦੇਖੀ ਹੈ ਸਾਰੇ ਹਿੰਦੁਸਤਾਨ ਕੀ ਹਾਂਜੀ ਨਹੀਂ ਨਹੀਂ ਮੈਂ ਕਹਿੰਦਾ ਉਨਕੀ ਮਨਸ਼ਾ ਹੈ ਮੁਝੇ ਜੇਲ੍ਹ ਭੇਜਣੇ ਕੇ ਲਈ ਮੈਂ ਕੋਈ ਇਹ ਤੋਂ ਨਹੀਂ ਕਰਾਂ ਮੈਂ ਆਪ ਮੁਝੇ ਜੇਲ੍ਹ ਭੇਜੋ ਉਨਕੀ ਮਨਸ਼ਾ ਹੈ ਇਰਾਦਾ ਹੈ ਪੱਕਾ ਇਰਾਦਾ ਪਹਿਲੇ ਵੀ ਆਪ ਦੇਖੋ ਜੋ ਉਹਨਾਂ ਪਿਛਲੀ ਦਫ਼ਾ ਮੇਰੇ ਪਰ ਇਲਜ਼ਾਮ ਲਗਾਏ ਥੇ ਝੂਠੇ ਇਲਜ਼ਾਮ ਲਗਾਏ ਥੇ ਮੇਰਾ ਖਿਆਲ ਹੈ ਕਿ ਕੋਈ ਸੋਚ ਨਹੀਂ ਸਕਦਾ 10,000 ਏਕੜ ਰਾਜਸਥਾਨ ਮੇਂ 10,000 ਏਕੜ ਆਸਟ੍ਰੇਲੀਆ ਮੇਂ ਫਲਾਂ ਜਗ੍ਹਾ ਮੇਰਾ ਖਿਆਲ ਹੈ ਇਤਨਾ ਲਗਾ ਦਿਆ ਕਿ ਅੰਬਾਨੀ ਕੇ ਪਾਸ ਵੀ ਉਤਨਾ ਨਹੀਂ ਹੈ ਅਖੀਰ ਕਿਆ ਹੋਊਗਾ ਜ਼ਲੀਲ ਹੋਏ ਤਰੀਕੇ ਬੁਤਲੀ ਐਜ਼ ਚੀਫ ਮਿਨਿਸਟਰ ਵੀ ਮੈਂ ਮੈਜਿਸਟ੍ਰੇਟ ਕੇ ਸਾਹਮਣੇ ਤਰੀਫ ਅਖੀਰ ਮੁਝੇ ਬਰੀ ਹੋ ਗਿਆ ਦੇਖੋ ਭਈਆ ਅਖੀਰਲਾ ਉਨਕਾ ਅਖੀਰ ਗੋਲ ਇਹ ਹੈ ਮੁਝੇ ਤੋਂ ਪਹਿਲਾਂ ਵੀ ਪਤਾ ਹੈ ਲੇਕਿਨ ਮੈਂ ਪਹਿਲੇ ਇਸ ਲਈ ਨਹੀਂ ਕਿ ਹਰ ਚੀਜ਼ ਕਾ ਟਾਈਮ ਹੋਤਾ ਹੈ ਇਸੀ ਟਾਈਮ ਹੀ ਬਤਾਊਂ ਕਿ ਉਨਕਾ ਸ਼ੁਰੂ ਸੇ ਹੀ ਗੋਲ ਹੈ ਕਿ ਮੁਝੇ ਪਕੜਨਾ ਇਹ ਤੋ ਇੱਕ ਜੈਸੇ ਕਹੀਂ ਪਹੁੰਚਣਾ ਹੋ ਤੋ ਰਸਤਾ ਹੈ ਇਹ ਤੋ ਬਾਕੀ ਦਾ ਰਸਤਾ ਬਣਾਇਆ ਮੁਝੇ ਇਹ ਗ੍ਰਿਫਤਾਰ ਕਰ ਮੁਝੇ ਇਸ ਡਰ ਨਹੀਂ ਮੈਂ ਤਾਂ ਇਹੀ ਕਹਿੰਦੇ ਆ
ਕੀ ਘੁਟਨੇ ਕਿਹਦੇ ਨਾਲ ਟੇਕਣਾ ਜੀ? ਘੁਟਨੇ ਦੇਖੋ, ਮੈਂ ਤਾਂ ਇੰਦਰਾ ਗਾਂਧੀ ਅੱਗੇ ਘੁਟਨੇ ਨਹੀਂ ਟੇਕੇ, ਜਵਾਹਰ ਲਾਲ ਨਹਿਰੂ ਕੇ ਅੱਗੇ ਨਹੀਂ ਘੁਟਨੇ ਟੇਕੇ, ਅੰਗਰੇਜ਼ ਹਰ ਵਕਤ ਕਹਾਂ ਕਹਾਂ ਹੈ ਇਨਕੇ ਅੱਗੇ ਘੁਟਨੇ ਟੇਕਣੇ ਕੇ। ਆਪ ਨਏ ਆਏ ਹੈ, ਇਸ ਲਈ ਆਪਕੋ ਪਤਾ ਨਹੀਂ ਮੇਰੀ ਬੈਕਗ੍ਰਾਉਂਡ। ਐਮਰਜੈਂਸੀ ਕੇ ਟਾਈਮ ਮੇਂ ਸਭੀ ਲੀਡਰਸ਼ਿਪ ਦਿੱਲੀ ਮੇਂ ਫੜ ਲਈ ਥੀ, ਲੇਕਿਨ ਅਕਾਲੀ ਨਹੀਂ ਪਕੜੇ, ਆਪ ਮੋਰਚਾ ਲਗਾਇਆ। ਉਹਨਾਂ ਨੇ ਜੀ ਅੱਗੇ ਵੀ ਬਾਦਲ ਪਰਿਵਾਰ ਨੂੰ ਕੀਤਾ, ਮੈਨੂੰ ਕੀਤਾ, ਸੁਖਬੀਰ ਨੂੰ ਕੀਤਾ, ਮੇਰੀ ਵਾਈਫ ਨੂੰ ਕੀਤਾ, ਜਿਹੜੀ ਅੱਜ ਇਸ ਜਹਾਨ 'ਤੇ ਨਹੀਂ। ਦੇਖੋ ਮੈਨੂੰ ਕੁਛ ਕਰਨ, ਸੁਖਬੀਰ ਨੂੰ ਕੁਛ ਕਰਨ, ਉਦੋਂ ਮੈਂ ਕਿਹਾ ਸੀ ਇਹ ਤੁਸੀਂ ਨਵੀਂ ਇੱਕ ਨਵੀਂ ਪਾਉਂਦੇ ਹੋ ਕਿ ਲੇਡੀਜ਼ ਨੂੰ ਵੀ ਗ੍ਰਿਫਤਾਰ ਕਰਨਾ। ਚਲੋ ਜਿਵੇਂ ਉਹਨਾਂ ਦਾ ਦਿਲ ਠੰਡਾ ਹੁੰਦਾ, ਮੈਂ ਚਾਹੁੰਦਾ ਵੀ ਉਹਨਾਂ ਦੀ ਆਤਮਾ ਸ਼ਾਂਤ ਰਹੇ ਭਾਵੇਂ ਅਸੀਂ ਜੇਲ੍ਹ 'ਚ ਰਹੀਏ। ਮੈਨੂੰ ਉਸਕਾ ਨਹੀਂ ਪਤਾ ਜੀ, ਮੈਂ ਤਾਂ ਆਪਣੀ ਮੈਂ ਨਾ ਰੋਬਰਟ ਵਾਡਰਾ ਬਾਤ ਕਰਦਾ, ਮੈਂ ਤਾਂ ਆਪਣੀ ਕਰਦਾ ਹਾਂ ਕਿ ਮੈਂ ਤਾਂ ਇਹ ਹੀ ਹੈ ਕਿ ਮੈਨੇ ਆਪਣੀ ਜ਼ਿੰਦਗੀ ਸਾਰੀ ਇਮਾਨਦਾਰੀ ਸੇ, ਬੜੀ ਵਫਾਦਾਰੀ ਸੇ, ਦੇਸ਼ ਕੇ ਹਿੱਤ ਮੇਂ, ਪੰਜਾਬ ਕੇ ਹਿੱਤ ਮੇਂ, ਪੰਥ ਕੇ ਹਿੱਤ ਮੇਂ ਆਪਣੀ ਜ਼ਿੰਦਗੀ ਗੁਜ਼ਾਰੀ ਹੈ। ਔਰ ਅਬ ਜਬ ਮੇਰੀ ਇਤਨੀ ਏਜ ਹੈ ਤੋ ਮੇਰੇ ਪਾ ਮੇਰੇ ਖਿਲਾਫ ਇਲਜ਼ਾਮ ਲਗਾ ਰਹੇ ਹੈ, ਤੋ ਮੈਂ ਤਾਂ ਫਿਰ ਵੀ ਉਨਕਾ ਕਹਿਤਾ ਹੂੰ ਕਿ ਮੈਂ ਤਾਂ ਤਿਆਰ ਭਈਆ ਆਇਆ ਹੂੰ, ਇਸ ਲਈ ਅੱਜ ਸੁਬਹਾ ਹੀ ਆਇਆ ਹੂੰ, ਸੁਬਹਾ 7 ਵਜੇ ਚਲਾ ਹੂੰ, ਅਤੇ ਇਸ ਲਈ ਆਇਆ ਹੂੰ, ਆ ਕੇ ਡੀ ਜੀ ਪੀ ਸਾਹਿਬ ਕੋ ਵੀ ਇਨਫਾਰਮ ਕੀਆ ਕਿ ਮੈਂ ਯਹਾਂ ਆ ਗਿਆ ਹੂੰ, ਔਰ ਮੈਂ ਉਨਕੋ ਵੀ ਕਿਹਾ ਕਿ ਆਪਣੇ ਆਪਕੋ ਆਪਕੇ ਥਰੂ 24 ਘੰਟੇ ਕਾ ਟਾਈਮ ਦਿਆ ਕਿ 24 ਘੰਟੇ ਮੈਂ ਮੁਝੇ ਨਹੀਂ ਨਹੀਂ ਮੈਂ 24 ਘੰਟੇ ਕਾ ਕੋਈ ਅਲਟੀਮੇਟਮ ਨਹੀਂ ਦਿਆ, ਮੈਂ ਨਹੀਂ ਨਹੀਂ ਮੈਂ ਤਾਂ ਕਹਿਤਾ ਕਿ 1 ਮਿੰਟ ਮੇਂ ਵੀ ਕਰ ਲੋ, 2 ਮਿੰਟ ਮੇਂ ਵੀ ਕਰ ਲੋ, 4 ਮਿੰਟ ਮੇਂ ਵੀ ਕਰ ਲੋ, ਜੇ ਜਬ ਜਬ ਮੈਂ ਕਹਿ ਦਿਆ ਕਿ ਜਬ ਆਪ ਕਰਨਾ ਚਾਹਤੇ ਹੋ ਮੈਂ ਆਪ ਆ ਜਾਊਂਗਾ। ਡੀ ਜੀ ਪੀ ਵਿਜੇ ਪ੍ਰਤਾਪ, ਡੀ ਜੀ ਪੀ ਜਿਹੜੇ ਅੱਜ ਡੀ ਜੀ ਪੀ ਨੇ, ਵਿਜੇ ਪ੍ਰਤਾਪ ਨਾਲ ਮੈਂ ਕੀ ਗੱਲ ਕਰਨੀ ਹੈ? ਔਰ ਸਭ ਤੋਂ ਹੈ ਕਿ ਦੇਖੀਏ, ਮੈਂ ਮੇਰੇ ਸੰਤੁਸ਼ਟੀ ਹੈ ਆਪਣੀ ਜ਼ਿੰਦਗੀ ਪਰ, ਕਿ ਸਭ ਸੇ ਬੜਾ ਮਸਲਾ ਜੋ ਪੰਜਾਬ ਕਾ ਜਾਂ ਦੇਸ਼ ਕਾ ਹੈ, ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ, ਉਸਕੇ ਲੀਏ ਪੂਰੀ ਡਿਊਟੀ ਦੀ ਹੈ। ਮੈਂ ਪੂਰੀ ਤਸੱਲੀ ਸੇ ਕਹਿ ਸਕਤਾ ਹੂੰ, ਮੁਝੇ ਵੀ ਬਹੁਤ ਆਨਰ ਮਿਲੀ ਹੈ, ਜਿਤਨੀ ਮੁਝੇ ਆਨਰ ਮਿਲੀ ਹੈ ਹਿੰਦੁਸਤਾਨ ਕੋ ਮੈਂ ਕਿਸੀ ਆਦਮੀ ਕੋ ਨਹੀਂ ਮਿਲੀ, ਔਰ ਮੈਂ ਅਭੀ ਸੰਤੁਸ਼ਟ ਹੂੰ ਕਿ ਮੇਰੀ ਮੈਂ ਜੋ ਡਿਊਟੀ ਦੇਣੀ ਚਾਹੀਏ ਉਹ ਦਿੱਤਾ ਰਹਾ ਹੂੰ। ਜੇ ਕੋਈ ਕਮੀ ਰਹਿ ਗਈ ਹੈ ਤਾਂ ਮੈਂ ਲੋਕੋਂ ਸੇ, ਪੰਜਾਬ ਕੇ ਲੋਕੋਂ, ਦੇਸ਼ ਕੇ ਲੋਕੋਂ ਸੇ ਮਾਫੀ ਮੰਗਤਾ ਹੂੰ, ਔਰ ਮੈਂ ਕਿਆ ਕਰ ਸਕਦਾ। ਹਾਂਜੀ ਨਹੀਂ ਉਹਨਾਂ ਨੂੰ ਮੈਂ ਉਹ ਦੇਖੋ ਹੀ ਹੈਜ਼ ਨੋ ਅਥਾਰਟੀ ਟੂ ਡਿਸਾਈਡ ਅਬਾਊਟ ਮਾਈ ਰੈਸਟ। ਮੈਂ ਮੈਨੂੰ ਪਤਾ ਮੈਂ ਉਹਨਾਂ ਕੋ ਕਿਆ ਕਹੂੰਗਾ, ਮੈਂ ਤਾਂ ਇਨਫਾਰਮ ਕਰਨਾ ਤਾਂ ਉਸਕੋ ਕਾਕਾ। ਕੈਪਟਨ ਅਮਰਿੰਦਰ ਸਿੰਘ ਦੇ ਘਰ ਗਏ ਸਰਕਾਰੀ ਚਲੇ ਜਾਂਦੇ ਉਹਨਾਂ ਦੀ ਕੋਠੀ ਅੱਗੇ ਕਿ ਮੈਨੂੰ ਗ੍ਰਿਫਤਾਰ ਕਰ ਲਓ ਜੀ, ਡੀ ਜੀ ਪੀ ਨੇ ਤੇ ਉਹਨਾਂ ਦੇ ਕਹਿੰਦੇ ਕਰਨਾ ਤੁਹਾਡੇ ਮੁਤਾਬਿਕ? ਓਹੋ ਸਿਸਟਮ ਤਾਂ ਹੈ ਨਾ, ਅਮਰਿੰਦਰ ਸਿੰਘ ਨੇ ਤਾਂ ਗ੍ਰਿਫਤਾਰ ਕਰਨਾ ਨਹੀਂ, ਉਹਨਾਂ ਤਾਂ ਡੀ ਜੀ ਪੀ ਨੂੰ ਕਹਿਣਾ ਗ੍ਰਿਫਤਾਰ ਕਰ ਲਓ। ਬਾਦਲ ਸਾਹਿਬ ਇਹ ਤਾਂ ਨਹੀਂ ਵੀ ਪਾਰਲੀਮੈਂਟ ਕਾ ਇਲੈਕਸ਼ਨ ਆ ਰਹਾ ਹੈ ਔਰ ਇਲੈਕਸ਼ਨ ਕੇ
ਦੌਰਾਨ ਹੀ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਭਈਆ ਮੈਂ ਇਤਨੀ ਇਨਕੋ ਸੋਚ ਨਹੀਂ ਕਿ ਕਿਆ ਕਰਨਾ ਚਾਹੀਏ ਦੇਸ਼ ਆਗ ਮੇ ਭੜਕ ਰਿਹਾ ਹੈ ਕਿਆ ਹਾਲਤ ਹੈ ਦੇਸ਼ ਕੀ ਏਕ ਤੋ ਕਹਿ ਰਿਹਾ ਏਕ ਇਨਕਾ ਕੈਬਨਿਟ ਕਲੀਗ ਕਹਿ ਰਿਹਾ ਕਿ ਪਾਕਿਸਤਾਨ ਬੜਾ ਅੱਛਾ ਮੁਲਕ ਹੈ ਆਓ ਜੀ ਸਰ ਸਾਹਿਬ ਆ ਜਾਓ ਮੈਂ ਵੋ ਬਾਤ ਨਹੀਂ ਕਹੂੰਗਾ ਦੂਸਰੇ ਕਿਸੇ ਕੀ ਔਰ ਸਾਰੇ ਕੈਬਨਿਟ ਕਲੀਗ ਮੈਂ ਉਨਕਾ ਕਿਆ ਨਾਮ ਲਵੋ ਕਹਿੰਦੇ ਬਾਦਲੋ ਕੋ ਅੰਦਰ ਦੋ ਬਾਦਲੋ ਭਾਈ ਫਿਰ ਸਿੱਟ ਬਣਾਉਣੇ ਕਾ ਸਿੱਟ ਬਣਾਉਣੀ ਚਾਹੀਏ ਕੈਪਟਨ ਸਾਹਿਬ ਕੀ ਔਰ ਰੰਧਾਵਾ ਸਾਹਿਬ ਕੀ ਦੋ ਆਦਮੀਓ ਇਨਕੋ ਵਿਚਾਰੋ ਕੋ ਕਿਆ ਕਰਨਾ ਕਭੀ ਕੋ ਆਪ ਇਤਨੇ ਬੜੇ ਸੀਜ਼ਨਡ ਆਦਮੀ ਹੈ ਕੋਈ ਚੀਫ ਮਿਨਿਸਟਰ ਨੇ ਸਿੱਟ ਬਣਾਈ ਹੈ ਜਾਂ ਉਸਨੇ ਰਣਜੀਤ ਸਿੰਘ ਕਮਿਸ਼ਨ ਬਣਾਇਆ ਉਨਸੇ ਪਹਿਲੇ ਹੀ ਇਹ ਕਹੇ ਕਿ ਬਾਦਲੋ ਕੋ ਪਕੜੋ ਬਾਦਲ ਪਤਾ ਨਹੀਂ ਕਿਆ ਹਮਨੇ ਉਨਕਾ ਕਿਆ ਵਿਗਾੜਾ ਹੈ ਪਰ ਮੇਰੀ ਮਦਦ ਹੀ ਸਮਝੋ ਕਰ ਰਹੇ ਕੋਈ ਬਾਤ ਹਾਂਜੀ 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 ਨਹੀਂ ਮੈਂ ਕੀ ਕਹਿਣਾ ਮੇਰਾ ਕੀ ਰੋਲ ਆ ਉੱਥੇ ਬੀਬੀ ਜੀ ਹਾਂਜੀ ਥੋੜ੍ਹਾ ਜਿਹਾ ਨੇੜੇ ਮੈਨੂੰ ਥੋੜ੍ਹਾ ਜਿਹਾ ਆਈ ਐਮ ਲਿਟਲ ਹਾਰਡ ਆਫ ਹੀਅਰਿੰਗ ਹਾਂਜੀ ਨਹੀਂ ਮੇਰਾ ਕਾਹਦਾ ਫੇਲੀਅਰ ਸੀ ਜੀ ਕੋਈ ਚੀਜ਼ਾਂ ਗੌਰਮੈਂਟ ਦੀਆਂ ਹੁੰਦੀਆਂ ਹੈ ਕੋਈ ਕਿਵੇਂ ਹੋ ਜਾਣੀਆਂ ਫੇਲਰ ਉਹਦੇ 'ਚ ਕੀ ਸੀਗਾ ਜਿਹੜਾ ਤਾਂ ਕਦੇ ਕੋਈ ਕੁਦਰਤੀ ਗੱਲਾਂ ਹੋ ਜਾਣੀਆਂ ਬੜੀ ਮਾੜੀ ਗੱਲ ਹੈ ਮੈਂ ਕੋਈ ਚੰਗੀ ਗੱਲ ਨਹੀਂ ਸਮਝਦਾ ਬਹੁਤ ਮਾੜਾ ਕੰਮ ਗੱਲ ਹੈ ਲੇਕਿਨ ਉਸ ਵਿੱਚ ਚੀਫ ਮਿਨਿਸਟਰ ਦਾ ਕਿਆ ਰੋਲ ਹੁੰਦਾ ਹੈ ਭਈਆ ਮੈਂ ਇਸ ਚੀਜ਼ ਮੈਂ ਨਹੀਂ ਪੜ੍ਹਨਾ ਮੈਂ ਤਾਂ ਆਪਣੀ ਗੱਲ ਬਾਤ ਕਰਨ ਆਇਆ ਹਾਂ ਮੈਂ ਤਾਂ ਆਪਣੀ ਬਾਤ ਕਰਦਾ ਹਾਂ ਔਰ ਕਿ ਮੈਂ ਜਿਸ ਲਈ ਜ਼ਿਆਦਾ ਔਰ ਲੰਬਾ ਹੋ ਜਾਂਦਾ ਹੈ ਤਾਂ ਮੇਰਾ ਪਿੰਨ ਪੁਆਇੰਟ ਇਹ ਕੀ ਹੈ ਆਪ ਮਾਫ਼ ਕਰੇ ਕਿ ਮੈਂ ਆਪਕੇ ਥਰੂ ਚੀਫ ਮਿਨਿਸਟਰ ਸਾਹਿਬ ਕੋ ਪਬਲਿਕ ਕੋ ਕਹਿਤਾ ਹੂੰ ਕਿ ਅਗਰ ਯੇ ਕੋ ਹੈ ਤਾਂ ਮੁਝੇ ਸੰਦੇਸ਼ ਭੇਜਦੀ ਮੈਂ ਆ ਜਾਊਂਗਾ ਜਿਸ ਜੇਲ ਮੇਂ ਮਰਜ਼ੀ ਪੰਜਾਬ ਮੇਂ ਰੱਖਣਾ ਹੈ ਕੰਬੂਟੂਰ ਭੇਜਣਾ ਹੈ ਪੰਚਮੜੀ ਭੇਜਣਾ ਹੈ ਜਬਲਪੁਰ ਭੇਜਣਾ ਜਾਂ ਆ ਕੇ ਭੇਜਾਓ ਹਾਂ ਭੇਜ ਦੇ ਮੁਝੇ ਕਿਹਾ ਹਾਂਜੀ ਜੀ ਸਾਰੇ ਬਹਾਨੇ ਬਣਾਏ ਹੈ ਤੁਸੀਂ ਇਹ ਦੱਸੋ ਇਹ ਤਾਂ ਚੀਫ ਮੈਂ ਹਰ ਰੋਜ਼ ਸੁਬਹਾ ਉੱਠ ਕੇ ਚਾਹ ਦਾ ਪਿਆਲਾ ਪੀਣ ਤੋਂ ਪਹਿਲਾਂ ਡੀ ਸੀਆਂ ਨੂੰ ਪੁੱਛਦਾ ਹੁੰਦਾ ਸਾਂ ਐੱਸ ਐੱਸ ਪੀਆਂ ਨੂੰ ਜਾਂ ਵੱਡੇ ਅਫਸਰਾਂ ਨੂੰ ਵੀ ਸਭ ਅੱਛਾ ਹੈ ਕੀ ਹੈ ਕੋਈ ਗੱਲ ਦੱਸੋ ਜੇ ਕੋਈ ਅਖਬਾਰ 'ਚ ਪੜ੍ਹ ਲਈ ਉਹ ਪੁੱਛਦਾ ਹੁੰਦਾ ਸੀ ਇਹਦੇ 'ਚ ਕੀ ਬੁਰੀ ਗੱਲ ਹੈ ਵੇਖੋ ਮੇਰਾ ਚੀਫ ਮਿਨਿਸਟਰ ਕੋਈ ਵੀ ਹੋਵੇ ਜੇ ਕੋਈ ਆਪਣੀ ਫਰਜ਼ ਅਦਾ ਕਰਦਾ ਤਾਂ ਉਹਨੂੰ ਆਪਣੀ ਸਟੇਟ ਦਾ ਸਾਰੀ ਗੱਲ ਦਾ ਹਾਲਾਤ ਦਾ ਤਾਂ ਪਤਾ ਹੋਣਾ ਚਾਹੀਦਾ ਠੀਕ ਹੈ ਜੀ ਕੰਮ ਹੀ ਤੇ ਫਿਲਰ ਸੁਣਾਉਣ ਲਈ ਕਿਸੇ ਹੱਦ ਤੱਕ ਜਾਓ ਚੰਗਾ ਜੀ ਫਿਰ ਚਲੋ ਜੀ ਇੱਕ ਸਵਾਲ ਅਲੱਗ ਹੈ ਸਰ ਅੱਜ ਇਹੀ ਮੁੱਦਾ ਕਰਨਾ ਹੋਰ ਨਹੀਂ ਚਲੋ ਕੋਈ ਨਹੀਂ ਕੋਈ ਨਹੀਂ ਮਨਮੋਹਨ ਸਿੰਘ ਕੋ ਚੋਣ ਲੜਾਣੇ ਕੀ ਬਾਤ ਕਲ ਹੋਈ ਹਾਂ ਜੀ ਕੈਪਟਨ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਮਨਮੋਹਨ ਸਿੰਘ ਸਭਾ ਕੇਂਦਰ ਕਾ ਕੀ ਬਾਦਲੋ ਕੋ ਮੈਂ ਅੰਦਰ ਕਰ ਦੂੰਗਾ ਔਰ ਸਾਥ ਹੀ ਸਾਥ ਅੰਮ੍ਰਿਤਸਰ ਸੇ ਮਨਮੋਹਨ ਸਿੰਘ ਕਾ ਨਾਮ ਲੋਕ ਸਭਾ ਚੋਣ ਵੀ ਆਗੇ ਬੜਾਇਆ ਜਾ ਰਹਾ ਹੈ ਇਸ ਡਿਵੈਲਪਮੈਂਟ ਕੋ ਆਪ ਜੋੜ ਕੇ ਦੇਖਤੇ ਹੋ ਮਨਮੋਹਨ ਸਿੰਘ ਕੋ ਪੰਜਾਬ ਕੀ ਰਾਜਨੀਤੀ ਮੇਂ ਆਗੇ ਕਰਨਾ ਹੈ ਪਿੱਛੇ ਕਾਂਗਰਸ ਕੀ ਕਿਆ ਮਨਸ਼ਾ ਹੋਗੀ ਇਹ ਇਨਕੀ ਮੁਝੇ ਕਿਆ ਪਤਾ ਹੈ ਜੀ ਦੂਸਰੋਂ ਕੀ ਕਿਆ ਮਨਸ਼ਾ ਹੈ ਲੇਕਿਨ ਜਿਹੜੀ ਹਮਾਰੀ ਜੋ ਮਨਸ਼ਾ ਹੈ ਕਿਆ ਅਮਰਿੰਦਰ ਸਿੰਘ ਕੋ ਪਤਾ ਜਿਸ ਕਿਸੀ ਪਾਰਟੀ ਕੀ ਮਨਸ਼ਾ ਹੋਤੀ ਹੈ ਵੋ ਉਸਕੀ ਕੋਰ ਕਮੇਟੀ ਜਾਂ ਜ਼ਿੰਮੇਵਾਰ ਸੱਜਣ ਜੋ ਹੋਤੇ ਹੈ ਵੋ ਫੈਸਲਾ ਲੇਤੇ ਹੈ ਤੋ ਹਮੇਂ ਤੋ ਕਿਆ ਸੀ ਬਾਦਲ ਸਾਹਿਬ ਬਸ ਠੀਕ ਹੈ ਬਾਦਲ ਸਾਹਿਬ ਇਸ ਇਲੈਕਸ਼ਨ ਨੂੰ ਲੈ ਕੇ ਬੜੀ ਗੱਲ ਹੋ ਰਹੀ ਹੈ ਕਾਂਗਰਸ ਪਾਰਟੀ ਦੇਖੋ ਅਰਜ਼ ਹੈ ਮੈਂ ਮੇਰਾ ਖਿਆਲ ਹੈ ਉਦੋਂ ਦਾ ਸਿਆਸਤ 'ਚ ਹਾਂ ਜਦੋਂ ਅਜੇ ਤੁਹਾਡਾ ਸ਼ਾਇਦ ਜਨਮ ਵੀ ਨਾ ਹੋਇਆ ਹੋਵੇ ਹਮੇਸ਼ਾ
ਇੱਕ ਕਾਂਗਰਸ ਸਰਕਾਰ ਦੀ ਇਹ ਵੱਡਾ ਇੱਕ 1-point ਫਾਰਮੂਲਾ ਰਿਹਾ ਕਿ ਗੁਰਦੁਆਰਾ ਸਾਹਿਬਾਨ 'ਤੇ ਕਬਜ਼ਾ ਕੀਤਾ ਜਾਵੇ, ਜਿਵੇਂ ਅੰਗਰੇਜ਼ਾਂ ਦਾ ਸੀਗਾ ਕਿ ਉਹਨਾਂ ਦੇ ਆਪਣੇ ਮਹੰਤ ਨੂੰ ਉਹਨਾਂ ਨੇ ਕਬਜ਼ਾ ਕਰਾਤਾ ਸੀ ਅਤੇ ਮਨਮਾਨੀਆਂ ਕਰਦੇ ਸਨ। ਇਹ ਵੀ ਇਹਨਾਂ ਦੀ ਮਨਸ਼ਾ ਰਹਿੰਦੀ ਹੈ ਵੀ ਕਿਸੇ ਤਰੀਕੇ ਨਾਲ ਗੁਰਦੁਆਰਾ ਸਾਹਿਬਾਨ 'ਤੇ ਇਹਨਾਂ ਦਾ ਕਬਜ਼ਾ ਉੱਥੇ ਹੋਵੇ, ਕਿਉਂਕਿ ਉਹ ਸ਼ਕਤੀ ਦੇ ਸੋਮੇ ਹੈ। ਇਸ ਲਈ ਇਹ ਹੁਣ ਵੀ ਆ ਤੁਹਾਡੇ ਸੈਸ਼ਨ 'ਚ ਤੁਸੀਂ ਵਿੱਚ ਹੋਵੋਗੇ, ਜਦੋਂ ਮੇਰੇ ਅੱਗੇ ਮਿਨਿਸਟਰ ਨੇ ਕਿਹਾ ਕਿ ਤਗੜੇ ਹੋ ਜਾਓ ਹੁਣ ਆਪਾਂ ਗੁਰਦੁਆਰਿਆਂ 'ਤੇ ਕਬਜ਼ਾ ਕਰਨਾ। ਇਹ ਗੱਲਾਂ ਗਲਤ ਹੈ। ਮੇਰਾ ਮਤਲਬ ਇਸ ਤਰ੍ਹਾਂ ਐਡਮਿਨਿਸਟਰ ਜਿਹੜਾ ਆਦਮੀ ਇੱਕ ਦਫ਼ਾ ਹੈੱਡ ਬਣ ਜਾਏ ਉਹਨੂੰ ਇਹ ਗੱਲਾਂ ਤੋਂ ਦੂਰ ਰਹਿਣਾ ਚਾਹੀਦਾ। ਇਹ ਛੋਟੀਆਂ ਭੁੱਲ ਜਾਣੀਆਂ ਚਾਹੀਦੀਆਂ। ਮੈਂ ਆਪਣੀ ਜ਼ਿੰਦਗੀ 'ਚ ਜਦੋਂ ਮੈਨੂੰ ਬਰੀ ਕੀਤਾ ਮੈਂ ਇਹਦੇ ਖਿਲਾਫ 10 crore ਦਾ ਦਾਅਵਾ ਕੀਤਾ, ਮੈਂ ਉਸੇ ਦਿਨ ਹੀ ਵਾਪਸ ਲੈ ਲਏ। ਹਾਂਜੀ ਚੰਗਾ ਜੀ। ਚੰਗਾ ਜੀ, ਓਕੇ ਜੀ, ਥੈਂਕ ਯੂ।